ਬੀਜੋ ਸੂਝੈ ਕੋ ਨਹੀਂ ਬਹਿ ਦਲੀਚਾ ਪਾਏ। ਨਰਕ ਨਿਵਾਰਣ ਨਰੈ ਨਰ ਸਾਚੋ ਸਾਚੈ ਨਾਏ। ਵਣ ਤ੍ਰਿਣ ਢੂੰਡਤ ਫਿਰ ਰਹੀ ਮਨ ਮੈਂ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ ਸਤਿਗੁਰ ਹਾਥ ਭੰਡਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਬੀਜ ਰੂਪ ਵਿੱਚ ਜਦੋਂ ਬ੍ਰਹਮ ਹੁੰਦਾ ਹੈ ਤੇ ਉਹਨੂੰ ਸੋਝੀ ਨਹੀਂ ਹੁੰਦੀ, ਕਿਉਂਕਿ ਉਹਨੇ ਤੇ ਸਰੀਰ ਵਾਲਾ ਕੱਪੜਾ ਪਾਇਆ ਹੁੰਦਾ ਹੈ। ਨਰਕ ਨਿਵਾਰਨ ਨਰੇ ਨਰ ਸਾਚੋ ਸਾਚੇ ਨਾਏ। ਨਰਕ ਨੂੰ ਨਿਵਾਰਨ ਵਾਲਾ ਹੈ, ਭਾਵ ਅਗਿਆਨਤਾ ਦਾ ਨਾਸ਼ ਕਰਨ ਵਾਲਾ ਹੈ। ਉਹ ਆਪਣਾ ਮੂਲ ਨਰਾਂ ਦਾ ਨਰ ਹੈ। ਸਾਚੋ ਸਾਚੇ ਨਾਏ, ਉਹ ਸਾਚਾ ਹੈ, ਭਾਵ ਸ਼ਬਦ ਗੁਰੂ ਹੈ ਤੇ ਉਹਦੀ ਜਿਹੜੀ ਵਡਿਆਈ ਵੀ ਸੱਚੀ ਹੈ। ਦਾਦੀ ਦਾਦ ਨਾ ਪਹੁੰਚਣ ਹਾਰਾ ਚੂਪੀ ਨਿਰਨੋ ਪਾਇਆ ਰੇ। ਮਾਲ ਦਲੀਚੇ ਬੈਠੀ ਲੈ ਮਿਰਤਕ ਨੈਣ ਦਿਖਾਲਨ ਧਾਰੇ। ਇਹਨਾਂ ਪੰਕਤੀਆਂ ਵਿੱਚ ਵੀ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜੇ ਕੋਈ ਝੂਠੀ ਖੁਸ਼ਾਮਦ ਕਰੀ ਜਾਵੇ ਤਾਂ ਉਹਦੇ ਨਾਲ ਸੱਚ ਤੱਕ ਪਹੁੰਚਿਆ ਨਹੀਂ ਜਾ ਸਕਦਾ। ਚੂਪੀ ਨਿਰਣੋ ਪਾਇਆ ਰੇ, ਜਦੋਂ ਆਪਣਾ ਜਿਹੜਾ ਮਨ ਸੰਸਾਰੀ ਇੱਛਾ ਨੂੰ ਤਿਆਗ ਕੇ ਸੁੰਨ ਸਮਾਧ ਲਗਾਉਂਦਾ, ਭਾਵ ਚੁੱਪ ਹੋ ਜਾਂਦਾ ਹੈ, ਹੁਕਮ ਵਿੱਚ ਚੱਲਦਾ ਹੈ, ਉਹਨੂੰ ਇਸ ਚੀਜ਼ ਦੀ ਸਮਝ ਪੈਂਦੀ ਹੈ। ਮਾਲ ਦਲੀਚੇ ਬੈਠੀ ਲੈ ਮਿਰਤਕ, ਪਰ ਜਿਹੜੀ ਅਗਿਆਨਤਾ ਵਾਲੀ ਬੁੱਧੀ ਹੈ ਉਹਨੂੰ ਸਮਝ ਤਾਂ ਹੁੰਦੀ ਨਹੀਂ ਹੈ। ਉਹ ਆਪਣੇ ਆਪ ਨੂੰ ਸਰੀਰ ਸਮਝਦੀ ਹੈ, ਪ੍ਰਚਾਰ ਕਰਦੀ ਫਿਰਦੀ ਹੈ। ਇਸ ਤਰ੍ਹਾਂ ਉਹ ਨੈਣ ਦਿਖਾਉਂਦੀ ਹੈ, ਆਪਣਾ ਜਿਹੜਾ ਅਗਿਆਨਤਾ ਹੀ ਜ਼ਾਹਰ ਕਰਦੀ ਹੈ, ਉਹਦੇ ਸੱਚ ਤਾਂ ਪੱਲੇ ਹੁੰਦਾ ਨਹੀਂ। ਇਸੇ ਤਰ੍ਹਾਂ ਇਸ ਪੰਕਤੀ ਵਿੱਚ ਵੀ ਆਇਆ ਹੈ ਕਿ ਬੀਜੋ ਸੂਝੇ ਕੋ ਨਹੀਂ ਬਹਿ ਦਲੀਚਾ ਪਾਏ। ਹੁਣ ਜਿਹੜਾ ਬੀਜ ਰੂਪ ਵਿੱਚ ਹੈਗਾ, ਭਰਮ ਦੇ ਆਂਡੇ ਵਿੱਚ ਬੰਦ ਹੈਗਾ, ਅਤੇ ਉਹ ਜੇ ਬੈਠ ਵੀ ਜਾਵੇ, ਪ੍ਰਚਾਰ ਕਰਨ ਵੀ ਲੱਗ ਜਾਵੇ, ਪਰ ਉਹਨੂੰ ਆਪਣਾ ਤਾਂ ਗਿਆਨ ਨਹੀਂ ਹੈਗਾ ਅਤੇ ਉਹ ਕਿਸੇ ਦਾ ਕੀ ਸਵਾਰ ਸਕਦਾ ਹੈ। ਅਭਿਆਗਤ ਇਹ ਨ ਆਖਿਨ ਜਿਨਕੇ ਮਨ ਮੈਂ ਭਰਮ ਤਿਨਕਾ ਦਿੱਤਾ ਨਾਨਕਾ ਤੇਹੋ ਜਿਹਾ ਧਰਮ। ਕਹਿੰਦੇ ਅਭਿਆਗਤ ਇਹਨਾਂ ਨੂੰ ਨਹੀਂ ਆਖਿਆ ਜਾਂਦਾ ਜਿਨ੍ਹਾਂ ਦੇ ਮਨ ਵਿੱਚ ਭਰਮ ਹੁੰਦਾ ਹੈ, ਅਤੇ ਜਿਹੜੇ ਇਹੋ ਜਿਹੇ ਭਰਮ ਦਾ ਪ੍ਰਚਾਰ ਕਰਨ ਵਾਲੇ ਹੁੰਦੇ ਆ ਅਤੇ ਉਹਨਾਂ ਦਾ ਜਿਹੜਾ ਦਿੱਤਾ ਧਰਮ ਹੁੰਦਾ ਉਹ ਵੀ ਦੂਸਰਿਆਂ ਦੇ ਮਨਾਂ ਵਿੱਚ ਭਰਮ ਹੀ ਪੈਦਾ ਕਰਦਾ ਹੈ। ਪਹਿਲੇ ਮਨ ਪ੍ਰਬੋਧੋ ਆਪਣਾ ਪਾਛੇ ਅਵਰ ਜਾਏ। ਪਹਿਲਾਂ ਆਪਣੇ ਮਨ ਨੂੰ ਸੱਚ ਦਾ ਗਿਆਨ ਦੇ ਲਓ, ਆਪਣੇ ਮਨ ਨੂੰ ਸਮਝਾ ਲਓ, ਫਿਰ ਜਿਹੜਾ ਹੈਗਾ ਤੁਸੀਂ ਸੱਚ ਦਾ ਪ੍ਰਚਾਰ ਕਰ ਸਕਦੇ ਹੋ। ਜਿੰਨਾ ਚਿਰ ਆਪਣਾ ਹੀ ਮਨ ਅਗਿਆਨਤਾ ਵਿੱਚ ਹੈ, ਉਨੀ ਦੇਰ ਜੇ ਆਪ ਗੁਰਬਾਣੀ ਦੀ ਵਿਆਖਿਆ ਵੀ ਕਰਦੇ ਹਾਂ ਤਾਂ ਉਹ ਅਗਿਆਨਤਾ ਦਾ ਹੀ ਪ੍ਰਚਾਰ ਕਰਾਂਗੇ। ਆਪਾਂ ਅਗਿਆਨਤਾ ਹੀ ਦੂਸਰਿਆਂ ਦੇ ਮਨਾਂ ਵਿੱਚ ਪੈਦਾ ਕਰਾਂਗੇ, ਕਿਉਂਕਿ ਜਿਹੜਾ ਨਰਕ ਦਾ ਨਿਵਾਰਨ ਕਰਨ ਵਾਲਾ ਹੈ ਉਹ ਸੱਚ ਦਾ ਗਿਆਨ ਹੈ। ਉਹ ਜਿਹੜਾ ਹੁਕਮ ਵਿੱਚ ਚੱਲਣ ਤੋਂ ਬਗੈਰ ਮਿਲਦਾ ਨਹੀਂ ਹੈ। ਜਿਹੜਾ ਹੁਕਮ ਵਿੱਚ ਚੱਲੂਗਾ ਉਹਨੂੰ ਇਹਦਾ ਗਿਆਨ ਹੁੰਦਾ ਹੈ। ਸਤਿਗੁਰ ਜੀ ਕਹਿ ਰਹੇ ਹਨ ਕਿ ਜਿਹੜਾ ਸੱਚ ਦਾ ਗਿਆਨ ਹੈ, ਲਾਲ ਰਤਨ ਬਹੁ ਮਾਣਕੀ ਹੈਗਾ। ਹੁਣ ਉਹਦਾ ਅਮੁੱਲੇ ਗੁਣ ਅਤੇ ਅਮੁੱਲੇ ਵਪਾਰ, ਉਹਦਾ ਕੋਈ ਮੁੱਲ ਨਹੀਂ ਹੈਗਾ ਅਤੇ ਉਹਦਾ ਭੰਡਾਰ ਜਿਹੜਾ ਸੱਚ ਦੇ ਗਿਆਨ ਦੇ ਹੱਥ ਵਿੱਚ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ ਤੋਂ ਹੀ ਸੱਚ ਦਾ ਗਿਆਨ ਮਿਲ ਸਕਦਾ ਹੈ। ਉਹ ਗਿਆਨ ਜਿਹੜਾ ਹੈਗਾ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਹੜਾ ਗੁਰਬਾਣੀ ਦੇ ਗਿਆਨ ਦੇ ਉਪਦੇਸ਼ ਨੂੰ ਸੁਣ ਲੈਂਦਾ ਹੈ, ਉਹਦੀ ਮੱਤ ਵਿੱਚ ਜਿਹੜੇ ਰਤਨ ਜਵਾਹਰ ਮਾਣਕ, ਭਾਵ 8 ਗੁਣ, ਜਿਹੜੇ ਇੱਕ ਦੇ ਜਿਹੜੇ 8 ਗੁਣ ਹੈਗੇ, ਓਂਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ, ਇਹ 8 ਗੁਣ ਪੈਦਾ ਹੋ ਜਾਂਦੇ ਹਨ। ਅਤੇ ਫਿਰ ਉਹ ਇਹਨਾਂ 8 ਗੁਣਾਂ ਦੀ ਵਿਆਖਿਆ ਕਰਕੇ ਦੱਸਦਾ ਹੈ, ਕਿਉਂਕਿ ਕੋਈ ਵੀ ਜੇ ਇੱਕ ਜਿਹੜਾ ਹੈਗਾ, ਜਿਹਨੇ ਇੱਕ ਬਣਨਾ ਹੈਗਾ, ਉਹਦੇ ਵਿੱਚ ਇਹ 8 ਗੁਣ ਹੋਣੇ ਜ਼ਰੂਰੀ ਹਨ। ਉਹਨੂੰ ਇਹ 8 ਦੀ ਸਮਝ ਹੋਣੀ ਜ਼ਰੂਰੀ ਹੈ। ਅਤੇ ਇਹ ਜਿਹੜੀ ਸਮਝ ਮਿਲਦੀ ਹੈ ਗੁਰਪ੍ਰਸਾਦ, ਗੁਰਬਾਣੀ ਦੀ ਬਖਸ਼ਿਸ਼ ਨਾਲ ਇਹਦੀ ਸਮਝ ਮਿਲਦੀ ਹੈ, ਗਿਆਨ ਦੀ ਕਿਰਪਾ ਨਾਲ ਮਿਲਦੀ ਹੈ। ਜਿਹੜਾ ਇੱਕ ਹੈਗਾ, ਇੱਕ ਤਾਂ ਇਹ ਹੈ ਜਿਹੜਾ ਕਿ ਇੱਕ ਦੇ ਵਿੱਚ ਤਰੇੜ ਪੈਦਾ ਹੋ ਗਈ ਆ। ਉਹ ਇੱਕ ਜਿਹੜਾ ਹੈਗਾ ਇਹ 3 ਲੋਕ ਵਿੱਚ ਫਸਿਆ ਹੈ। ਤ੍ਰੈ ਗੁਣ ਮਾਇਆ ਭਰਮ ਭੁਲਾਇਆ ਜਨਮ ਮਰਨ ਕਾ ਸਹਿਸਾ। ਜਿਹੜਾ 3 ਗੁਣਾਂ ਵਿੱਚ ਫਸਿਆ ਉਹਨੂੰ ਜਨਮ ਮਰਨ ਦਾ ਸਹਿਸਾ ਹੈਗਾ। ਪਰ ਇੱਕ ਜਿਹੜਾ ਜਿਨ੍ਹਾਂ ਦਾ ਹੁਕਮ ਹੈਗਾ ਉਹਦੇ ਵਿੱਚ ਇਹ 8 ਗੁਣ ਹੁਣ ਵੀ ਸਰਜੀਤ ਹਨ। ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹਨਾਂ ਦਾ ਜਿਹੜਾ ਡਿਵਾਈਨ ਮਾਈਂਡ ਹੈਗਾ, ਸੱਚਾ ਮਨ ਜਿਹੜਾ ਉਹਨਾਂ ਦਾ ਹੈਗਾ, ਉਹ ਸਾਰਿਆਂ ਦੀ ਦੇਖਭਾਲ ਕਰਦਾ ਹੈ ਅਤੇ ਉਹਨਾਂ ਦੇ ਜਿਹੜੀ ਸੱਚੇ ਮਨ ਦੀ ਹੈਗੀ ਆ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈਗੀ ਆ,
ਉਹਨੇ ਇਹ ਸਾਰਾ ਕੁਛ ਕ੍ਰੀਏਟ ਕੀਤਾ ਹੈਗਾ। ਉਹ ਹੀ ਆਪਾਂ ਜਿਹੜੇ ਅਗਿਆਨਤਾ ਵਿੱਚ ਇੱਥੇ ਫਸੇ ਹੋਏ ਹਨ 3 ਗੁਣਾਂ ਵਿੱਚ, ਉਹਨਾਂ ਨੂੰ ਗਿਆਨ ਦੇ ਰਹੇ ਹਨ। ਇਸ ਕਰਕੇ ਜਿਹਨਾਂ ਤੋਂ ਸੱਚ ਦੇ ਗਿਆਨ ਦੀ ਸਮਝ ਹੈਗੀ ਆ ਉਹ ਤਾਂ ਰਤਨ ਬਣ ਜਾਂਦੇ, ਜਾਂ ਜਿਹੜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਦੇ ਹੈਗੇ ਆ ਉਹ ਰਤਨ ਬਣ ਜਾਂਦੇ ਹਨ। ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੋ ਵਿਚਾਰ। ਪਹਿਲਾਂ ਤਾਂ ਕਿਉਂਕਿ ਆਪਾਂ ਨੂੰ ਗਿਆਨ ਇਹ ਸਾਰਾ ਬਾਹਰ ਮੁਖੀ ਮਿਲਿਆ ਹੈ, ਆਪਾਂ ਬਾਹਰ ਹੀ ਲੱਭਦੇ ਫਿਰਦੇ ਹਾਂ। ਪਰ ਜਦੋਂ ਗੁਰਬਾਣੀ ਦਾ ਉਪਦੇਸ਼ ਸੁਣਿਆ, ਮੰਨਿਆ, ਉਹਦੇ ਅਨੁਸਾਰ ਚੱਲੇ, ਫਿਰ ਸਮਝ ਆਉਂਦੀ ਹੈ ਕਿ ਬਾਹਰ ਢੂੰਡਣ ਦੀ ਲੋੜ ਨਹੀਂ ਹੈਗਾ। ਕਹਿੰਦੇ ਪਹਿਲਾਂ ਬਾਹਰ ਢੂੰਡਦੀ ਫਿਰਦੀ ਹੀ ਰਹੀ ਹੈ, ਮਨ ਵਿੱਚ ਸ਼ਬਦ ਦੀ ਵਿਚਾਰ ਕਰਕੇ ਦੇਖੋ ਕਿ ਆਪਾਂ ਸਹੀ ਰਸਤੇ 'ਤੇ ਚੱਲ ਰਹੇ ਹਾਂ। ਪਰ ਜਿਵੇਂ ਜਿਵੇਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈਂਦੇ ਹਾਂ, ਸੁਣ ਕੇ ਮੰਨਦੇ ਹਾਂ, ਫਿਰ ਆਪਾਂ ਨੂੰ ਸਮਝ ਪੈਂਦੀ ਹੈ ਕਿ ਸਭ ਕੁਛ ਘਰ ਮੇਂ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਜਿਹੜੇ ਬਾਹਰ ਢੂੰਡਦੇ ਆ ਸਾਰੀ ਭਰਮ ਭੁਲਾਈ ਹੈਗੀ ਆ, ਕਿਉਂਕਿ ਸੱਚ ਤਾਂ ਹਰੇਕ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਅਵਸਰਾਮ। ਹਰੇਕ ਦੀ ਗੁਪਤ ਦੇਹੀ ਵਿੱਚ ਹੈਗਾ, ਗੁਪਤ ਦੇਹੀ ਵਿੱਚ ਹੈਗਾ। ਇਹ ਜਿਹੜੀ ਮੈਟਰ ਹੈ, ਮੈਟਰ ਵਿੱਚ ਨਹੀਂ ਹੈਗਾ। ਇਸ ਕਰਕੇ ਆਪਾਂ ਨੂੰ ਇੱਥੇ ਬਹੁਤ ਹੀ ਸਮਝਣ ਦੀ ਲੋੜ ਹੈ। ਜਦੋਂ ਆਪਾਂ ਕਹਿੰਦੇ ਅੰਦਰ ਹੈ, ਅੰਦਰ ਮਤਲਬ ਜਿਹੜਾ ਹਿਰਦਾ ਆਕਾਸ਼ ਹੈਗਾ ਉਹਦੇ ਵਿੱਚ ਹੈ। ਉੱਤਮ ਹੋਵਾਂ ਪ੍ਰਭ ਮਿਲੇ, ਇੱਕ ਮਨ ਏਕੇ ਭਾਏ, ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪਰਥਾਏ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ, ਗੁਰਮੁਖ ਬਿਆੰਤ ਧਿਆਈਏ, ਅੰਤ ਨਾ ਪਾਰਾਵਾਰ। ਕਹਿੰਦੇ ਉੱਤਮ ਤਾਂ ਬਣਿਆ ਜਾ ਸਕਦਾ ਜੇ ਪ੍ਰਭ ਮਿਲੇ, ਭਾਵ ਜੇ ਸੱਚ ਦਾ ਗਿਆਨ ਮਿਲੇ। ਹੁਣ ਸੱਚ ਦਾ ਗਿਆਨ ਕਹਿੰਦੇ ਕਿਵੇਂ ਮਿਲਣਾ ਹੈ? ਇੱਕ ਮਨ ਏਕੇ ਪਾਏ। ਜੇ ਸਿਰਫ ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਜੇ ਏਕ ਆਸ ਸੱਚ ਨੂੰ ਮਿਲਣ ਦੀ ਆਸ ਹੋਵੇਗੀ ਮਨ ਵਿੱਚ, ਏਕੇ ਪਾਏ ਭਾਵ ਏਕੇ ਦੀ ਇੱਛਾ ਹੋਏਗੀ, ਹੁਕਮ ਨੂੰ ਸਮਝਣ ਦੀ ਇੱਛਾ ਹੋਏਗੀ, ਭੁੱਖ ਹੋਏਗੀ, ਅਤੇ ਫਿਰ ਉਹਦੇ ਨਾਲ ਕੀ ਹੁੰਦਾ? ਕਹਿੰਦੇ ਭੁੱਖ ਨੂੰ ਲੈ ਕੇ ਚੱਲੀਏ, ਗੁਰਬਾਣੀ ਦੇ ਉਪਦੇਸ਼ ਨੂੰ ਸੁਣੀਏ, ਮੰਨੀਏ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰੀਏ। ਫਿਰ ਕਹਿੰਦੇ ਉੱਤਮ ਹੋਵੇ ਪ੍ਰਭ ਮਿਲੇ। ਕਹਿੰਦੇ ਫਿਰ ਉੱਤਮ ਬਣਿਆ ਜਾ ਸਕਦਾ ਹੈ ਅਤੇ ਆਪਣੇ ਮੂਲ ਦੇ ਨਾਲ, ਜਿਹੜਾ ਆਪਣਾ ਮੂਲ ਪ੍ਰਭ ਹੈ, ਨਾਨਕ ਰਚਨਾ ਪ੍ਰਭ ਰਚੀ, ਬਹੁਵਿਧ ਅਨਕ ਪ੍ਰਕਾਰ, ਉਹਦੇ ਨਾਲ ਮਿਲਿਆ ਜਾ ਸਕਦਾ ਹੈ। ਪਰ ਮਿਲਣ ਲਈ ਇਹ ਸ਼ਰਤ ਹੈ ਕਿ ਇੱਕ ਮਨ ਏਕੇ ਪਾਏ, ਸਾਵਧਾਨ ਇਕਾਗਰ ਚੀਤ। ਸਾਵਧਾਨ ਹੋ ਕੇ ਆਪਣਾ ਮਨ ਅਤੇ ਚਿੱਤ ਨੂੰ ਇੱਕ ਕਰਕੇ ਫਿਰ ਇਹਨੂੰ ਸਮਝਿਆ ਜਾ ਸਕਦਾ ਹੈ। ਉਹਦੇ ਨਾਲ ਕਹਿੰਦੇ ਕੀ ਹੁੰਦਾ ਹੈ? ਨਾਨਕ ਜੀ ਕਹਿੰਦੇ ਨੇ ਪ੍ਰੀਤਮ ਰਸ ਮਿਲੇ, ਲਾਹਾ ਲੈ ਪਰਥਾਏ। ਉਹਦੇ ਨਾਲ ਕੀ ਹੁੰਦਾ ਹੈ? ਆਪਣਾ ਜਿਹੜਾ ਪ੍ਰੀਤਮ ਹੈਗਾ ਉਹਦਾ ਗਿਆਨ ਮਿਲ ਜਾਂਦਾ ਹੈ, ਰਸ ਮਿਲੇ। ਉਹ ਲਾਹਾ ਲੈ ਕੇ, ਕਹਿੰਦੇ ਤੂੰ ਪ੍ਰਾਣੀ ਆਇਆ ਲਾਹਾ ਲੈਣ, ਉਹ ਲਾਹਾ ਫਿਰ ਲੈ ਲੈਂਦਾ ਹੈ ਅਤੇ ਆਪਣੇ ਨਿੱਜ ਘਰ ਵਿੱਚ ਵਾਸਾ ਕਰ ਲੈਂਦਾ ਹੈ। ਲਾਹਾ ਲੈ ਪਰਥਾਏ। ਫਿਰ ਉਸ ਲਾਹੇ ਦੀ ਬਖਸ਼ਿਸ਼ ਦੇ ਨਾਲ, ਉਹ ਲਾਹੇ ਦੀ ਕਿਰਪਾ ਦੇ ਨਾਲ ਇਹ ਆਪਣੇ ਨਿੱਜ ਘਰ ਵਿੱਚ ਵਾਸਾ ਕਰ ਲੈਂਦਾ ਹੈ। ਰਚਨਾ ਰਾਚ ਜਿਨ ਰਚੀ, ਜਿਨੀ ਸਿਰਿਆ ਆਕਾਰ, ਗੁਰਮੁਖੀ ਬਿਆੰਤ ਧਿਆਈਏ, ਅੰਤ ਨ ਪਾਰਾਵਾਰ। ਜਿਨ੍ਹਾਂ ਨੇ ਇਹ ਰਚਨਾ ਰਚੀ ਹੈ, ਜਿਨ੍ਹਾਂ ਨੇ ਇਹ ਆਕਾਰ ਸਿਰਜੇ ਹਨ, ਗੁਰਮੁਖੀ ਬਿਆੰਤ ਧਿਆਈਏ। ਕਹਿੰਦੇ ਜਿਹੜੇ ਗੁਰਮੁਖ ਹੁੰਦੇ ਹਨ ਉਹ ਹੁਕਮ ਦੇ ਵਿੱਚ ਧਿਆਨ ਰੱਖਦੇ ਹਨ, ਜਿਹਦਾ ਨਾ ਕੋਈ ਅੰਤ ਹੈ ਅਤੇ ਨਾ ਉਹਦਾ ਕੋਈ ਪਾਰਾਵਾਰ ਪਾ ਸਕਦਾ ਹੈ। ਉਹ ਧਿਆਨ ਹੁਕਮ ਵਿੱਚ ਰੱਖਦੇ ਹਨ ਅਤੇ ਹੁਕਮ ਵਿੱਚ ਚੱਲਦੇ ਹਨ, ਕਿਉਂਕਿ ਉਹਨਾਂ ਨੇ ਸਾਰੀ ਇਹ ਰਚਨਾ ਰਚੀ ਹੈ ਅਤੇ ਉਹਨਾਂ ਦੇ ਹੀ ਇਹ ਹੁਕਮ ਅਨੁਸਾਰ ਇਹ ਸਾਰੇ ਆਪਾਂ ਨੂੰ ਜਿਹੜਾ ਸਰੀਰ, ਫਿਜ਼ੀਕਲ ਬਾਡੀ ਮਿਲਦੀ ਹੈ, ਹੁਕਮ ਅਨੁਸਾਰ ਮਿਲਦੀ ਹੈ। ਅਤੇ ਅੱਗੇ ਗਿਆਨ ਲੈਣਾ, ਨਾ ਗਿਆਨ ਲੈਣਾ, ਇਹ ਆਪਣੇ ਮਨ ਦੇ ਹੱਥ ਵਿੱਚ ਹੈ। ਇਹਦੇ ਕੋਲ ਸਵੈ ਭੰਗ ਸ਼ਕਤੀ ਹੈ। ਅਤੇ ਜਿਹੜੇ ਗੁਰਮੁਖ ਹੁੰਦੇ ਹਨ ਉਹ ਹੁਕਮ ਵਿੱਚ ਚੱਲ ਕੇ ਜਿਹੜਾ ਬੇਅੰਤ ਹੈ, ਜਿਹਨੂੰ ਸਮਝਿਆ ਨਹੀਂ ਜਾ ਸਕਦਾ, ਉਹਦੇ ਵਿੱਚ ਧਿਆਨ ਰੱਖਦੇ ਹੈ ਅਤੇ ਉਹਦੇ ਅਨੁਸਾਰ ਚੱਲਦੇ ਹੈ ਤਾਂ ਆਪਣਾ ਜੀਵਨ ਸਫਲ ਕਰ ਲੈਂਦੇ ਹਨ। ਅਡਾੜੇ ਰੂੜਾ ਹਰਿ ਜਿਉ ਸੋਈ, ਤਿਸ ਬਿਨ ਰਾਜਾ ਅਵਰ ਨ ਕੋਈ। ਅਡਾੜੇ ਗਾਰੜ ਤੁਮ ਸੁਣੋ, ਹਰਿ ਵਸੇ ਮਨ ਮਾਹੇ। ਗੁਰ ਪ੍ਰਸਾਦੀ ਹਰਿ ਪਾਈਏ, ਮਤ ਕੋ ਭਰਮ ਭੁਲਾਹੀ। ਕਹਿੰਦੇ ਅਡਾੜੇ ਰੂੜਾ ਹਰਿ ਜਿਉ ਸੋਈ। ਰੂੜੀ ਬਾਣੀ ਵੀ ਕਿਹਾ ਗਿਆ ਹੈ। ਕਹਿੰਦੇ ਜਿਹੜਾ ਹਰਿ ਜਿਉ ਹੈਗਾ, ਰੂੜਾ ਦਾ ਮਤਲਬ ਹੁੰਦਾ ਬਹੁਤ ਡੂੰਘਾ ਗਿਆਨ, ਹਰਿ ਜਿਉ ਸੋਈ। ਕਿਉਂਕਿ ਜਿਹੜਾ ਹਰਿ ਜਿਉ ਹੈਗਾ ਉਹਦਾ ਹੀ ਸਾਰਾ ਇਹ ਪਸਾਰਾ ਹੈਗਾ। ਤਿਸ ਬਿਨ ਰਾਜਾ ਅਵਰ ਨਾ ਕੋਈ, ਕਿ ਉਹ ਤੋਂ ਬਗੈਰ ਇੱਥੇ ਰਾਜਾ ਹੋਰ ਨਹੀਂ ਕੋਈ। ਕਿਉਂਕਿ ਰਾਜਾ ਰਾਮ ਦੀ ਕਹਾਣੀ ਹੈਗੀ ਹੈ। ਜਿਹੜਾ ਰਾਮ ਹੈਗਾ ਅਗਿਆਨਤਾ ਦੇ ਕਰਕੇ ਉਹ ਭਰਮ ਦੇ ਆਂਡੇ ਵਿੱਚ ਬੰਦ ਹੋ ਗਿਆ, ਅਤੇ ਜੇ ਉਹ ਭਰਮ ਦੇ ਆਂਡੇ ਨੂੰ ਫੋੜ ਦੇਵੇ, ਭਰਮ ਆਪਣਾ ਕੱਟ ਲਵੇ, ਤਾਂ ਫਿਰ ਉਹ ਰਾਜਾ ਬਣ ਜਾਂਦਾ ਹੈ। ਇਸੇ ਕਰਕੇ ਕਿਹਾ ਗਿਆ ਕਿ ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਰਾਮ ਪ੍ਰਗਾਸਾ, ਕਿਨੇ ਵਿਰਲੇ ਗੁਰਮੁਖੀ ਜਾਣੀ। ਕਹਿੰਦੇ ਅਸੀਂ ਰਾਜੇ ਰਾਮ ਦੀ ਕਹਾਣੀ ਜਾਣੀ ਹੈਗੀ ਆ, ਅਤੇ ਜਿਹਦੇ ਅੰਦਰ ਜੋਤ ਦਾ ਪ੍ਰਗਾਸ ਹੋ ਜਾਂਦਾ ਹੈ,
ਉਹ ਵਿਰਲੇ ਗੁਰਮੁਖ ਹੁੰਦੇ ਹਨ, ਉਹ ਵਿਰਲੇ ਹੁੰਦੇ ਨੇ ਜਿਹੜੇ ਜਾਣਦੇ ਹਨ ਕਿ ਜਿਹੜਾ ਹੈ ਅੜਾੜਾ ਰੂੜਾ, ਇਹ ਜਿਹੜਾ ਗੂੜ ਗਿਆਨ ਹੈਗਾ ਹਰ ਜੀਓ ਬਾਰੇ, ਇਹਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਉਸ ਤੋਂ ਬਗੈਰ ਹੋਰ ਕੋਈ ਨਹੀਂ ਹੈਗਾ। ਉਹ ਹੀ ਇਹਦੇ ਵਿੱਚ, ਜਿਨ੍ਹਾਂ ਦੇ ਅੰਦਰ ਇੱਛਾ ਪੈਦਾ ਹੋ ਗਈ ਉਹ ਇਹਦੇ ਵਿੱਚ ਫਸੇ ਆ, ਅਤੇ ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਹੈ ਇਹਨਾਂ ਦਾ ਭਰਮ ਕੱਟ ਕੇ ਇਹਨਾਂ ਨੂੰ ਆਪਣੇ ਨਿਜ ਕਿਰ ਵਿੱਚ ਵਾਸਾ ਕਰਾਉਣ ਦੇ ਲਈ ਹੈਲਪ ਕਰ ਰਹੇ ਹਨ। ਅੜਾੜੇ ਗਾਰੜ ਤੁਮ ਸੁਣੋ, ਹਰ ਵਸੇ ਮਨ ਮਾਹੇ, ਗੁਰ ਪ੍ਰਸਾਦੀ ਹਰ ਪਾਈਏ, ਮਤ ਕੋ ਭਰਮ ਭੁਲਾਏ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ਼। ਹੁਣ ਜਿਹੜਾ ਗਰੜ ਗਿਆਨ ਹੈਗਾ, ਇਹਦਾ ਮਤਲਬ ਹੈਗਾ ਸ਼ਬਦ ਗੁਰੂ ਨੂੰ ਕਿਹਾ ਗਿਆ ਹੈ ਕਿ ਅੜਾੜੇ ਗਾਰੜ ਤੁਮ ਸੁਣੋ, ਹਰ ਵਸੇ ਮਨ ਮਾਹੇ। ਕਹਿੰਦੇ ਜੇ ਤੁਸੀਂ ਜਿਹੜਾ ਗੂੜ ਗਿਆਨ ਹੈਗਾ ਆਪਣੇ ਮੂਲ ਦਾ, ਹਰ ਕੀ ਕਥਾ ਸਭ ਤੇ ਉੱਤਮ, ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲਤਾ। ਸਭ ਤੇ ਉੱਤਮ ਕਥਾ ਹੈਗੀ ਹੈ, ਸ਼ਬਦ ਗੁਰੂ ਹੈਗਾ ਆਪਣੇ ਮਨ ਵਿੱਚ ਵਸ ਜਾਂਦਾ ਹੈਗਾ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲੀਏ। ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸੱਤ ਮੁਖ ਕਹਿਤ। ਜੇ ਸੱਚ ਕਰਨੀ ਹੋਵੇ ਤਾਂ ਸੱਚੀ ਰਹਿਤ ਹੋਵੇ, ਤੇ ਫਿਰ ਸੱਚ ਹੀ ਮੂੰਹ ਚੋਂ ਕਹਿੰਦਾ ਹੋਵੇ। ਗੁਰ ਪ੍ਰਸਾਦੀ ਹਰ ਪਾਈਏ, ਮਤ ਕੋ ਭਰਮ ਭੁਲਾਏ। ਕਹਿੰਦੇ ਜਿਹੜਾ ਗੂੜ ਗਿਆਨ ਹੈਗਾ ਆਪਣੇ ਮੂਲ ਦਾ, ਉਹਨੂੰ ਸੁਣ ਲਈਏ ਅਤੇ ਜਿਹੜਾ ਆਪਣਾ ਮਨ ਹੈਗਾ ਹਿਰਦੇ ਵਿੱਚ ਵਾਸਾ ਕਰ ਲੈਂਦਾ। ਆਪਣਾ ਜਿਹੜਾ ਬਾਹਰਮੁਖੀ ਧਿਆਨ ਉਹ ਅੰਤਰਮੁਖੀ ਹੋ ਜਾਂਦਾ ਹੈ। ਗਿਆਨ ਦੀ ਕਿਰਪਾ ਨਾਲ ਹਰ ਪਾਈਏ, ਫਿਰ ਆਪਾਂ ਨੂੰ ਆਪਣੇ ਮੂਲ ਦੀ, ਹਰ ਦੀ, ਸੱਚ ਦੀ ਸਮਝ ਆ ਜਾਂਦੀ ਹੈ। ਮਤ ਕੋ ਭਰਮ ਭੁਲਾਏ, ਕਹਿੰਦੇ ਇਸ ਭਰਮ ਵਿੱਚ ਨਹੀਂ ਕੋਈ ਭੁੱਲਾ ਰਹੇ ਕਿ ਇੱਦਾਂ ਨਹੀਂ ਹੁੰਦੀ। ਗਿਆਨ ਦੀ ਕਿਰਪਾ ਨਾਲ ਹੀ ਆਪਣਾ ਜਿਹੜਾ ਮੂਲ ਉਹਨੂੰ ਸਮਝਿਆ ਜਾ ਸਕਦਾ, ਹੋਰ ਕੋਈ ਤਰੀਕਾ ਨਹੀਂ ਹੈ। ਇਸ ਭਰਮ ਵਿੱਚ ਨਹੀਂ ਪੈਣਾ ਚਾਹੀਦਾ ਕਿ ਬਾਹਰੋਂ ਲੱਭ ਜਾਏਗਾ, ਉਹ ਬਾਹਰ ਤਾਂ ਹੈ ਹੀ ਨਹੀਂ। ਜਿਹੜਾ ਅੰਦਰ ਹੈ ਉਹਨੂੰ ਬਾਹਰੋਂ ਕਿਵੇਂ ਲੱਭਿਆ ਜਾ ਸਕਦਾ ਹੈ। ਇਸ ਕਰਕੇ ਇਹ ਗਿਆਨ ਦੀ ਕਿਰਪਾ ਦੇ ਨਾਲ ਜਦੋਂ ਬਖਸ਼ਿਸ਼ ਹੁੰਦੀ ਹੈ, ਫਿਰ ਇਸ ਚੀਜ਼ ਦੀ ਵੀ ਸਮਝ ਪੈਂਦੀ ਹੈ ਕਿ ਜਿਹੜਾ ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਜਿਹੜਾ ਹਰ ਹੈ ਉਹਦਾ ਧਿਆਨ ਹੀ ਜਿਹੜਾ ਹੈਗਾ ਉਹ ਤ੍ਰਿਕੁਟੀ ਵਿੱਚ ਜਾ ਕੇ ਗਿਆਨ ਇੰਦਰੀਆਂ ਦੇ ਨਾਲ ਗਿਆਨ ਲੈ ਰਿਹਾ ਹੈਗਾ। ਅਤੇ ਇਹ ਜਿਹੜੀ ਸਮਝ ਹੈਗੀ ਆ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲਣ ਨਾਲ ਲੱਗਦੀ ਹੈ। ਸੋ ਸਾ ਸਾਚਾ ਜਿਸ ਹਰ ਤਨ ਰਾਸ, ਗੁਰਮੁਖੀ ਪੂਰਾ ਤਿਸਾ ਬਾਸ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁੱਖ ਕੱਟਿਆ, ਹਰ ਵਾਰ ਪਾਇਆ ਨਾਰ। ਹੁਣ ਜਿਵੇਂ ਉੱਪਰ ਅੜਾੜੇ ਰੂੜਾ ਆਇਆ ਸੀ, ਇੱਥੇ ਇਹਦਾ ਥੱਲੇ ਅਰਥ ਵੀ ਆ ਗਿਆ ਕਿ ਰੂੜੀ ਬਾਣੀ ਨੂੰ ਹੀ ਅੜਾੜੇ ਰੂੜਾ ਕਿਹਾ ਗਿਆ ਹੈਗਾ। ਕਹਿੰਦੇ ਰੂੜੀ ਬਾਣੀ ਹਰ ਪਾਇਆ। ਰੂੜੀ ਬਾਣੀ ਕਿਹੜੀ ਹੈ? ਜਿਹੜੀ ਕੰਨਾਂ ਤੋਂ ਬਗੈਰ ਸੁਣੀ ਜਾਂਦੀ ਹੈ ਬਾਣੀ, ਉਹਨੂੰ ਰੂੜੀ ਬਾਣੀ ਕਿਹਾ ਗਿਆ ਹੈ। ਸਤਿਗੁਰਾਂ ਨੇ ਗੁਰਬਾਣੀ ਦੇ ਰੂਪ ਵਿੱਚ ਉਹਨਾਂ ਨੇ ਪਹਿਲਾਂ ਬਿਨਾਂ ਕੰਨਾਂ ਤੋਂ, ਅੱਖਾਂ ਵਾਜੋਂ ਦੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਵਾਜੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭਾ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਹੁਣ ਉਹ ਜਿਹੜੀ ਬਾਣੀ ਹੈਗੀ ਆ ਬਿਨਾਂ ਕੰਨਾਂ ਤੋਂ ਸੁਣੀ ਹੈਗੀ ਆ, ਉਹਨੂੰ ਜਿਹਨੂੰ ਕਿਹਾ ਗਿਆ ਕਿ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਕਿ ਜਦੋਂ ਧੁਰ ਕੀ ਬਾਣੀ ਆਉਂਦੀ ਆ ਫਿਰ ਸਾਰੀਆਂ ਚਿੰਤਾਵਾਂ ਦਾ ਨਾਸ ਹੋ ਜਾਂਦਾ ਹੈ, ਅਤੇ ਨਾਨਕ ਜੀ ਇਹ ਸੱਚ ਦਾ ਬਿਆਨ ਕੀਤਾ ਹੈਗਾ। ਹੁਣ ਇੱਥੇ ਕਿਹਾ ਗਿਆ ਕਿ ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਜਦੋਂ ਆਪਾਂ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ ਅਤੇ ਫਿਰ ਉਹ ਜਿਹੜੀ ਰੂੜੀ ਬਾਣੀ ਹੈ, ਜਿਹੜਾ ਵਿੱਚ ਗੂੜ ਗਿਆਨ ਹੁੰਦਾ ਹੈ ਹਰ ਦਾ, ਆਪਣੇ ਮੂਲ ਦਾ, ਉਹਦੀ ਸਮਝ ਆ ਜਾਂਦੀ ਹੈਗੀ, ਉਹਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਸਾ ਸਾਚਾ ਜਿਸ ਹਰ ਤਨ ਰਾਸ, ਗੁਰਮੁਖੀ ਪੂਰਾ ਤਿਸਾ ਬਾਸ। ਕਹਿੰਦੇ ਉਹ ਅਸਲੀ ਸਾਹ ਹੈਗਾ, ਸਾਚਾ ਹੈਗਾ, ਜਿਸ ਦੇ ਕੋਲ ਹਰ ਧਨ ਹੈਗਾ, ਨਾਮ ਧਨ ਹੈਗਾ, ਆਤਮ ਗਿਆਨ ਹੈਗਾ, ਬ੍ਰਹਮ ਗਿਆਨ ਦੀ ਰਾਸ਼ੀ ਹੈਗੀ ਆ, ਉਹਨੂੰ ਉਹ ਸਾਹ ਸੱਚਾ ਹੈ। ਗੁਰਮੁਖ ਪੂਰਾ ਤਿਸਾ ਬਾਸ। ਉਹ ਪੂਰਾ ਗੁਰਮੁਖ ਹੁੰਦਾ ਹੈ ਅਤੇ ਉਹਨੂੰ ਹੀ ਸਾਬਾਸ ਮਿਲਦੀ ਹੈ, ਉਹਦੇ 'ਤੇ ਹੀ ਬਖਸ਼ਿਸ਼ ਹੁੰਦੀ ਹੈ, ਉਹਦੇ ਹੀ ਅੰਦਰੋਂ ਫਿਰ ਧੁਰ ਕੀ ਬਾਣੀ ਪ੍ਰਗਟ ਹੁੰਦੀ ਹੈ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁੱਖ ਘਟਿਆ, ਹਰ ਵਾਰ ਪਾਇਆ ਨਾਰ। ਕਹਿੰਦੇ ਰੂੜੀ ਬਾਣੀ ਜਦੋਂ ਅੰਦਰੋਂ ਧੁਰ ਕੀ ਬਾਣੀ ਪ੍ਰਗਟ ਹੁੰਦੀ ਹੈ, ਸਮਝ ਲਓ ਇਹ ਉਹਦੀ ਨਿਸ਼ਾਨੀ ਹੈ ਕਿ ਉਹਨੇ ਹਰ ਨੂੰ ਪਾ ਲਿਆ, ਆਪਣੇ ਮੂਲ ਨੂੰ ਸਮਝ ਲਿਆ ਹੈ। ਸਮਝਿਆ ਕਿੱਦਾਂ? ਗੁਰ ਸ਼ਬਦੀ ਵਿਚਾਰ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਨ ਦੇ ਨਾਲ। ਫਿਰ ਉਹਦੇ ਨਾਲ ਕਹਿੰਦੇ ਕੀ ਹੋਇਆ? ਆਪ ਗਿਆ। ਆਪ ਕੀ ਗਿਆ? ਹਉਮੈ ਗਿਆ ਅਤੇ ਦੁੱਖ ਕੱਟਿਆ ਗਿਆ। ਕਿਉਂਕਿ ਤਿਨ ਅੰਤਰ ਹਉਮੈ ਕੰਡਾ ਹੈ, ਜਿਹੜਾ ਹਉਮੈ ਦਾ ਕੰਡਾ ਹੈ ਅੰਦਰ, ਉਹਦੇ ਕਰਕੇ ਆਪਾਂ ਸੱਚ ਤੋਂ ਦੂਰ ਹੈਗੇ। ਪਰ ਜਦੋਂ ਆਪਾਂ ਸ਼ਬਦ ਦੀ ਵਿਚਾਰ ਕੀਤੀ, ਉਹਦੇ ਨਾਲ ਕੀ ਹੋਇਆ? ਆਪ ਗਿਆ ਦੁੱਖ ਕੱਟਿਆ, ਅਤੇ ਦੁੱਖ ਕੱਟਿਆ ਗਿਆ
ਤੇ ਹਰ ਵਾਰ ਪਾਇਆ ਨਾਰ। ਤੇ ਇਹ ਜਿਹੜੀ ਬੁੱਧੀ ਹੈ ਹਰ ਵਰ ਨੂੰ ਪਾ ਲੈਂਦੀ ਹੈ, ਭਾਵ ਸੱਚ ਦੇ ਗਿਆਨ ਨੂੰ ਸਮਝ ਲੈਂਦੀ ਹੈ। ਸ਼ਬਦ ਗੁਰੂ ਦੇ ਨਾਲ ਇਹਦਾ ਮਿਲਾਪ ਹੋ ਜਾਂਦਾ ਹੈ, ਕਿਉਂਕਿ ਗੁਰਬਾਣੀ ਦਾ ਵਚਨ ਹੈ, ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰੀਆ ਉਹ ਕੰਤ ਕਹਾਵਾ। ਹੁਣ ਗੁਰਬਾਣੀ ਦੀ ਲੈਂਗੁਏਜ ਵਿੱਚ ਜਦੋਂ ਬੁੱਧੀ ਹੁਕਮ ਅਨੁਸਾਰ ਹੀ ਚੱਲਦੀ ਹੈ ਤਾਂ ਜਿਹੜਾ ਸ਼ਬਦ ਗੁਰੂ ਇਹਦਾ ਭਤਾਰ ਬਣ ਜਾਂਦਾ ਹੈ, ਜਾਂ ਇਹਨੂੰ ਦੂਲਾ ਵੀ ਕਿਹਾ ਗਿਆ ਹੈ। ਇੱਥੇ ਹਰ ਵਰ, ਹਰ ਨੂੰ ਵਰ ਵੀ ਕਿਹਾ ਗਿਆ ਹੈ, ਬੁੱਧੀ ਦਾ ਵਰ। ਕੰਚਨ ਦੇਹੀ ਸ਼ਬਦ ਭਤਾਰੋ, ਮਨਮੁਖ ਦੇਹੀ ਭਰਮ ਪਤਾਰੋ। ਜਿਹੜੀ ਕੰਚਨ ਦੇਹੀ ਜਿਹਦੇ ਵਿੱਚ ਕੱਚ ਨਹੀਂ ਰਹਿੰਦਾ, ਸਿਰਫ ਸੱਚ ਦਾ ਗਿਆਨ ਹੀ ਰਹਿ ਜਾਂਦਾ, ਉਹਦਾ ਜਿਹੜਾ ਭਤਾਰ ਹੈ। ਇਸੇ ਕਰਕੇ ਜਿਹੜਾ ਸ਼ਬਦ ਗੁਰੂ ਨੂੰ ਖਸਮ ਵੀ ਕਿਹਾ ਗਿਆ ਹੈ ਕਿ ਸੱਚ ਸਭਨਾ ਕਾ ਖਸਮ ਹੈ। ਖਸਮ ਕਹਿ ਲਓ, ਭਤਾਰ ਕਹਿ ਲਓ, ਪਤੀ ਕਹਿ ਲਓ। ਜਿਹੜੀ ਬੁੱਧੀ ਹੁਕਮ ਅਨੁਸਾਰ ਚੱਲਦੀ ਹੈ ਉਹਨੂੰ ਫਿਰ ਉਹਦੇ ਪਤੀ ਨਾਲ ਮਿਲਾਪ ਹੋ ਜਾਂਦਾ ਹੈ, ਭਾਵ ਸੱਚ ਨਾਲ ਮਿਲਾਪ ਹੋਣ ਨੂੰ ਹੀ ਪਤੀ ਨਾਲ ਮਿਲਾਪ ਕਹਿ ਲਓ, ਵਰ ਨਾਲ ਮਿਲਾਪ ਕਹਿ ਲਓ, ਖਸਮ ਨਾਲ ਮਿਲਾਪ ਕਰ ਲਓ, ਇਹ ਇੱਕੋ ਹੀ ਗੱਲ ਹੈ। ਸੋਇਨਾ ਰੂਪਾ ਸੰਚੀਐ, ਧਨ ਕਾਚਾ ਬਿਖਸ਼ਾਰ, ਸਾਉ ਸਦਾਏ ਸੱਚ ਧਨ, ਦੁਬਦਾ ਹੋਏ ਖੁਆਰ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ, ਹਰ ਨਰ ਮਾਇਲ ਊਜਲੋ, ਪਤ ਸਾਚੀ ਸੱਚ ਬੋਲ। ਕਹਿੰਦੇ ਜਿਹੜਾ ਸੋਨਾ ਰੂਪਾ ਹੈਗਾ, ਜੇ ਆਪਾਂ ਇਕੱਠਾ ਕਰਦੇ ਹਾਂ, ਸੋਨਾ ਰੂਪਾ ਵਾਲਾ ਧਨ ਜਿਹੜਾ ਹੈਗਾ ਇਹ ਕਾਚਾ ਹੈਗਾ, ਬਿਖਸ਼ਾਰ ਅਤੇ ਜ਼ਹਿਰ ਹੈ ਤੇ ਸ਼ਾਰ ਹੈ, ਕਿਉਂਕਿ ਨਾਲ ਜਾਣ ਵਾਲਾ ਹੈ ਨਹੀਂ ਗਾ ਹੈ। ਸਾਹੋ ਸਦਾਏ ਸੱਚ ਧਨ, ਦੁਬਦਾ ਹੋਏ ਖੁਆਰ। ਕਹਿੰਦੇ ਸ਼ਾਹ ਸਦਾਵੇ, ਤੇ ਇਹ ਨਕਲੀ ਧਨ ਜਿਹੜਾ ਹੈਗਾ, ਕਾਚਾ ਧਨ, ਇਹਨੂੰ ਇਕੱਠਾ ਕਰਦਾ ਹੋਵੇ ਤਾਂ ਉਹ ਦੁਬਦਾ ਦੇ ਕਰਕੇ ਖੁਆਰ ਹੁੰਦਾ ਹੈ। ਇਸ ਕਰਕੇ ਜਿਹੜਾ ਸੱਚਾ ਧਨ ਹੈਗਾ ਉਹ ਆਪਣੀ ਆਤਮ ਦਾ ਗਿਆਨ ਹੈ, ਆਪਣੇ ਮੂਲ ਦਾ ਗਿਆਨ ਹੈ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ, ਹਰ ਨਰ ਮਾਇਲ ਊਜਲੋ, ਪਤ ਸਾਚੀ ਸੱਚ ਬੋਲ। ਕਹਿੰਦੇ ਜਿਹੜੇ ਸਚਿਆਰ ਜਨ ਹੁੰਦੇ ਆ ਜਾਂ ਸਚਿਆਰ ਮਨੁੱਖ ਹੁੰਦੇ ਹੈਗੇ ਆ, ਉਹ ਸੱਚ ਧਨ ਦੀ ਰਾਸ਼ੀ ਇਕੱਠੀ ਕਰਦੇ ਹਨ, ਸਾਚੋ ਨਾਮ ਅਮੋਲ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੁੰਦਾ ਹੈ ਕਿ ਜਿਹੜਾ ਸੱਚ ਦਾ ਗਿਆਨ, ਆਪਣੇ ਮੂਲ ਦਾ ਗਿਆਨ, ਆਤਮ ਗਿਆਨ ਜਿਹੜਾ ਹੈਗਾ ਉਹ ਅਮੋਲ ਹੈ, ਉਹਦੀ ਕੋਈ ਕੀਮਤ ਨਹੀਂ ਹੈ। ਹਰ ਨਰ ਮਾਇਲ, ਕਿਉਂਕਿ ਇਹ ਜਿਹੜਾ ਗਿਆਨ ਹੈਗਾ ਉਹ ਆਪਣੇ ਮੂਲ ਨੂੰ ਨਿਰਮਲ ਕਰਨ ਵਾਲਾ, ਉਜਲ ਕਰਨ ਵਾਲਾ ਹੈ। ਉਹਦੇ ਨਾਲ ਜਿਹੜੀ ਬੁੱਧੀ ਹੈ ਉਹ ਸੱਚੀ ਬਣ ਜਾਂਦੀ ਹੈ ਅਤੇ ਉਹਦੇ ਫਿਰ ਬੋਲ ਵੀ ਸੱਚੇ ਹੋ ਜਾਂਦੇ ਹਨ, ਤਾਂ ਇੱਜ਼ਤ ਮਾਣ ਉਹਨੂੰ ਫਿਰ ਮਿਲਦਾ ਹੈਗਾ। ਉਹ ਪੱਤ ਵਾਲੀ ਹੋ ਜਾਂਦੀ ਹੈ, ਭਾਵੇਂ ਪਤੀ ਵਾਲੀ ਹੋ ਜਾਂਦੀ ਹੈ, ਜਾਂ ਕਹਿ ਲਓ ਭਤਾਰ ਵਾਲੀ ਹੋ ਜਾਂਦੀ ਹੈ, ਜਾਂ ਉਹਨੂੰ ਕਹਿ ਲਓ ਕਿ ਵਰ ਵਾਲੀ ਬਣ ਜਾਂਦੀ ਹੈ। ਉਹਦਾ ਸੱਚਾ ਵਰ ਹੁੰਦਾ, ਭਾਵ ਜਿਹੜੇ ਸੱਚ ਵਿੱਚੋਂ ਬੁੱਧੀ ਬੋਲਦੀ ਉਹਦੀ ਪੱਤ ਸੱਚੀ ਹੈ, ਉਹਦੀ ਫਿਰ ਸੱਚੀ ਇੱਜ਼ਤ ਹੁੰਦੀ ਹੈ, ਝੂਠੀ ਨਹੀਂ ਹੁੰਦੀ। ਸਾਜਨ ਮੀਤ ਸਜਾਣ ਤੂੰ ਸਰਵਰ ਤੂੰ ਹੰਸ, ਸਾਚੋ ਠਾਕਰ ਮਨ ਵਸੇ, ਹੋ ਬਲਹਾਰੇ ਤਿਸ, ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ, ਵੇਖਿਆ ਅੰਮ੍ਰਿਤ ਏਕ ਹੈ, ਬੂਝੇ ਪੁਰਖ ਸਜਾਣ। ਬੁੱਧੀ ਆਪਣੇ ਮੂਲ ਨੂੰ ਸੰਬੋਧਨ ਕਰਕੇ ਕਹਿੰਦੀ ਹੈ ਕਿ ਤੂੰ ਹੀ ਸਾਜਨ ਹੈ, ਤੂੰ ਹੀ ਮਿੱਤਰ ਹੈ, ਅਤੇ ਤੂੰ ਹੀ ਸਭ ਕੁਝ ਜਾਣਨ ਵਾਲਾ ਹੀ ਹੈ, ਅਤੇ ਤੂੰ ਹੀ ਸਰੋਵਰ ਅਤੇ ਤੂੰ ਹੀ ਹੰਸ ਹੈ। ਸਾਚੋ ਠਾਕਰ ਮਨ ਵਸੇ, ਹੋ ਬਲਹਾਰੀ ਤਿਸ। ਜੇ ਇਹਦੇ ਮਨ ਵਿੱਚ ਇਹ ਸੱਚ ਦਾ ਗਿਆਨ ਵਸ ਜਾਵੇ ਅਤੇ ਅਸੀਂ ਉਹਦੇ ਤੋਂ ਬਲਹਾਰ ਜਾਂਦੇ ਹਾਂ, ਕਿਉਂਕਿ ਜਿਹੜਾ ਹੁਕਮ ਵਿੱਚ ਚੱਲਦਾ ਹੈ, ਜਿਹੜੀ ਬੁੱਧੀ ਹੁਕਮ ਵਿੱਚ ਚੱਲਦੀ ਹੈ, ਉਹਨੂੰ ਫਿਰ ਇਸ ਚੀਜ਼ ਦਾ ਗਿਆਨ ਹੁੰਦਾ ਕਿ ਸਾਜਨ ਵੀ ਉਹੀ ਹੈ, ਮਿੱਤਰ ਵੀ ਉਹੀ ਹੈ, ਸਜਾਨ ਵੀ ਉਹੀ ਹੈ, ਅਤੇ ਸਰਵਰ ਵੀ ਉਹੀ ਹੈ, ਅਤੇ ਹੰਸ ਵੀ, ਸਾਰਾ ਕੁਝ ਸੱਚ ਹੀ ਹੈਗਾ, ਕਿਉਂਕਿ ਸਾਰੀ ਰਚਨਾ ਇਹ ਸੱਚ ਦੀ ਹੀ ਰਚੀ ਹੋਈ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਨਣ ਗਿਆਨ ਧਿਆਨ। ਇਹ ਸਾਰਾ ਕੁਛ ਨਾਮ ਦੇ ਹੀ ਆਸਰੇ ਹੈਗਾ। ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ, ਵਿਖਿਆ ਅੰਮ੍ਰਿਤ ਏਕ ਹੈ, ਬੂਝੇ ਪੁਰਖ ਸਜਾਣ। ਕਹਿੰਦੇ ਜਿਹੜੀ ਮਾਇਆ ਮਮਤਾ ਹੈਗੀ ਹੈ, ਮਨ ਨੂੰ ਮੋਹਣ ਵਾਲੀ ਹੈ, ਜਿਹਨੇ ਕੀਤੀ ਹੈ ਉਹਨੂੰ ਜਾਣ। ਹੁਣ ਕੀਤੀ ਕਿਹਨੇ? ਕਹਿੰਦੇ ਮਾਇਆ ਮਮਤਾ ਕਰਤੇ ਲਾਈ। ਹੁਣ ਮਾਇਆ ਮਮਤਾ ਜਿਹੜੀ ਇਸ ਜੀਵ ਨੂੰ ਲਾ ਕੇ ਇੱਥੇ ਭੇਜਿਆ ਗਿਆ ਹੈਗਾ ਤਾਂ ਕਿ ਸੱਚ ਦਾ ਗਿਆਨ ਲੈ ਲਵੇ। ਵੇਖਿਆ ਅੰਮ੍ਰਿਤ ਏਕ ਹੈ, ਬੂਝੇ ਪੁਰਖ ਸਜਾਣ। ਮਾਇਆ ਜਿਹੜੀ ਉਹਨੂੰ ਵਿਖ ਕਿਹਾ ਗਿਆ ਹੈ, ਅਤੇ ਜਿਹੜਾ ਸੱਚ ਦਾ ਗਿਆਨ ਹੈ ਉਹਨੂੰ ਨਾਮ ਕਿਹਾ ਗਿਆ, ਉਹਨੂੰ ਹੀ ਅੰਮ੍ਰਿਤ ਕਿਹਾ ਗਿਆ। ਇਹ ਦੋਨੋਂ ਹੀ ਇੱਕ ਹੈਗੇ ਆ, ਬੂਝੇ ਪੁਰਖ ਸਜਾਣ। ਹੁਣ ਜਿਹੜੇ ਪੁਰਖ ਸਜਾਣ ਹੁੰਦੇ ਉਸ ਚੀਜ਼ ਨੂੰ ਬੁੱਝ ਲੈਂਦੇ, ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜਾ ਫਿਜ਼ੀਕਲ ਬਾਡੀ, ਜਿਹੜਾ ਸਰੀਰ ਮਿਲਿਆ ਹੈ ਹੁਕਮ ਅਨੁਸਾਰ, ਇਹ ਅਸਲ ਵਿੱਚ ਤਾਂ ਮਤਲਬ ਜ਼ਹਿਰ ਹੈਗਾ, ਵਿਖ ਹੈਗੀ ਆ, ਪਰ ਇਹਦੀ ਜ਼ਰੂਰਤ ਹੈਗੀ ਆ ਸੱਚ ਤੱਕ ਪਹੁੰਚਣ ਦੀ। ਭਈ ਪ੍ਰਾਪਤ ਮਾਨਕ ਦਿਓਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਇਹ ਸਰੀਰ ਦਾਤ ਰੂਪ ਵਿੱਚ ਮਿਲਿਆ ਹੈਗਾ, ਅਤੇ ਇਹ ਮਿਲ ਕਰਕੇ ਇਹ ਗਿਆਨ ਇੰਦਰੀਆਂ ਦੇ ਦੁਆਰਾ ਆਪਾਂ ਸੱਚ ਅੰਮ੍ਰਿਤ ਤੱਕ ਪਹੁੰਚਣਾ ਹੈਗਾ। ਪਰ ਜਦੋਂ ਆਪਾਂ ਅੰਮ੍ਰਿਤ ਨੂੰ ਛੱਡ ਕੇ
ਕਹਿੰਦੇ ਸਾਕਤ ਕੀ ਬਿਧ ਨੈਣੋ ਡੀਠੀ ਅੰਮ੍ਰਿਤ ਕੌੜਾ ਵਿਖਿਆ ਮਿੱਟੀ। ਜਿਹੜੇ ਸਾਕਤ ਹੁੰਦੇ ਕਹਿੰਦੇ ਉਹਨਾਂ ਦੀ ਜਿਹੜੀ ਵਿਧੀ ਅਸੀਂ ਦੇਖੀ, ਉਹਨਾਂ ਦਾ ਜਿਹੜਾ ਧਿਆਨ ਅਸੀਂ ਦੇਖਿਆ ਹੈਗਾ, ਉਹਨਾਂ ਦੇ ਲਈ ਕੀ ਕਹਿੰਦੇ ਅੰਮ੍ਰਿਤ ਕੌੜਾ ਹੁੰਦਾ ਅਤੇ ਜ਼ਹਿਰ ਜਿਹੜੀ ਹੈਗੀ ਆ ਮਿੱਠੀ ਹੁੰਦੀ। ਹੁਣ ਇੱਥੇ ਇਹਦਾ ਵਿਖਿਆ ਅੰਮ੍ਰਿਤ ਵਿਖਿਆ ਦਾ ਮਤਲਬ ਕਿਉਂ ਹੈਗਾ, ਬੋਡੀ ਜਿਹੜੀ ਫਿਜ਼ੀਕਲ ਬੋਡੀ ਉਹਨੂੰ ਵਿਖਿਆ ਕਿਉਂ ਕਿਹਾ ਗਿਆ ਹੈ? ਉਹਦਾ ਮਤਲਬ ਇਹ ਹੈ ਕਿ ਇਸ ਸਰੀਰ ਦੇ ਨਾਲ ਜਦੋਂ ਆਪਾਂ ਨੂੰ ਮੋਹ ਹੋ ਜਾਂਦਾ ਹੈ ਤਾਂ ਆਪਾਂ ਸਾਰਾ ਕੁਛ ਭੁੱਲ ਕੇ, ਸੱਚ ਦੇ ਗਿਆਨ ਨੂੰ ਭੁੱਲ ਕੇ, ਜਿਹਨੇ ਇਹ ਦਿੱਤੀ ਉਹਨੂੰ ਭੁੱਲ ਕੇ ਆਪਾਂ ਇਹਦੇ ਹੀ ਕਾਰ ਵਿਹਾਰ ਵਿੱਚ ਲੱਗੇ ਰਹਿੰਦੇ ਹਨ, ਇਹਦੀਆਂ ਹੀ ਪੂਰਤੀਆਂ ਕਰਦੇ ਰਹਿੰਦੇ ਹਨ। ਇਹਦੀਆਂ ਹੀ ਪੂਰਤੀਆਂ ਦੇ ਲਈ ਆਪਾਂ ਵਧੀਆ ਵਧੀਆ ਘਰ ਲੈਂਦੇ, ਗੱਡੀ ਲੈਂਦੇ, ਹੋਰ ਜੋ ਕੁਛ ਵੀ ਕਰਦੇ ਹੈਗੇ ਆ, ਉਹ ਵਿਖਿਆ ਨੂੰ ਵੀ ਵੱਡਾ ਕਰ ਰਹੇ ਆਪਾਂ। ਜਦ ਕਿ ਇਹ ਸਰੀਰ ਮਿਲਿਆ ਸੀ, ਇਹ ਵੈਸਲ ਮਿਲਿਆ ਸੀ, ਇਹ ਗੱਡੀ ਮਿਲੀ ਸੀਗੀ ਸੱਚ ਤੱਕ ਪਹੁੰਚਣ ਦੀ, ਪਰ ਆਪਾਂ ਸੱਚ ਤੱਕ ਪਹੁੰਚਣ ਦੀ ਬਜਾਏ ਗੱਡੀ ਨੂੰ ਹੀ ਸਾਫ਼ ਕਰੀ ਜਾਂਦੇ ਹਾਂ। ਅਤੇ ਇਸ ਕਰਕੇ ਇਹਦੇ ਵਿੱਚੋਂ ਕੁਝ ਨਹੀਂ ਮਿਲਣ ਵਾਲਾ, ਇਸ ਕਰਕੇ ਇਹਨੂੰ ਵਿਖਿਆ ਕਿਹਾ ਗਿਆ ਹੈਗਾ। ਅਤੇ ਅੰਮ੍ਰਿਤ ਜਿਹੜਾ ਹੈਗਾ ਉਹ ਹੁਕਮ ਵਿੱਚ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਮੰਨ ਕੇ, ਉਹਨੂੰ ਸਮਝਣ ਦੇ ਨਾਲ ਵਿੱਚੋਂ ਮਿਲਣਾ ਸੀ, ਪਰ ਉਹਦੀ ਤਾਂ ਆਪਾਂ ਵਿਚਾਰ ਹੀ ਨਹੀਂ ਕਰਦੇ ਅਤੇ ਆਪਾਂ ਗੱਡੀ ਦੇ ਪਿੱਛੇ ਭੱਜੇ ਫਿਰਦੇ ਹਾਂ। ਅਸਲ ਵਿੱਚ ਹੈ ਤਾਂ ਦੋਨੋਂ ਇੱਕ ਹੀ ਲਕਸ਼ ਨੂੰ ਪ੍ਰਾਪਤੀ ਦੇ ਲਈ ਮਿਲੇ ਸੀ, ਪਰ ਜਦੋਂ ਆਪਾਂ ਉਹਨੂੰ ਭੁੱਲ ਜਾਂਦੇ ਹਾਂ ਲਕਸ਼ ਲਈ, ਤਾਂ ਫਿਰ ਇਹ ਜਿਹੜਾ ਵਿਖਿਆ ਅਤੇ ਅੰਮ੍ਰਿਤ ਨੂੰ ਡਿਫਾਈਨ ਕਰਨਾ ਪੈਂਦਾ ਕਿ ਇਹ ਵਿਖਿਆ ਹੈਗਾ ਅਤੇ ਆਹ ਜਿਹੜਾ ਅੰਮ੍ਰਿਤ ਹੈਗਾ। ਬੁੱਝੇ ਪੁਰਖ ਸਜਾਣ, ਜਿਹੜੇ ਸਜਾਣ ਪੁਰਖ ਹੁੰਦੇ ਹਨ, ਉਹ ਜਿਹੜਾ ਇਹ ਸਰੀਰ ਦੀਆਂ ਲੋੜਾਂ ਨੂੰ ਛੱਡ ਕੇ ਆਪਣਾ ਜਿਹੜਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹਦੇ ਵੱਲ ਚਿੰਤਤ ਹੁੰਦੇ ਆ, ਉਹਦੇ ਵਾਸਤੇ ਯਤਨ ਕਰਦੇ ਹਨ, ਤਾਂ ਕਿ ਉਹ, ਕਿਉਂਕਿ ਜਿਸ ਕੰਮ ਲਈ ਇਹ ਗੱਡੀ ਮਿਲੀ ਹੈ, ਜੇ ਕਿਸੇ ਨੂੰ ਗੱਡੀ ਕੰਮ 'ਤੇ ਜਾਣ ਲਈ ਮਿਲੀ ਹੋਵੇ ਤਾਂ ਕੰਮ 'ਤੇ ਜਾਣ ਦੀ ਬਜਾਏ ਕਿਤੇ ਹੋਰੇ ਲਈ ਫਿਰੇ ਤਾਂ ਉਹ ਮਾਲਕ ਉਦੋਂ ਗੱਡੀ ਖੋਹ ਹੀ ਲੈਣਗੇ। ਇਸ ਕਰਕੇ ਜਿਹੜਾ ਆਪਾਂ ਨੂੰ ਇਹ ਸਰੀਰ ਮਿਲਿਆ ਹੈਗਾ, ਇਹ ਸੱਚ ਤੱਕ ਪਹੁੰਚਣ ਲਈ ਮਿਲਿਆ ਹੈ, ਇਹਦਾ ਸਹੀ ਇਸਤੇਮਾਲ ਕਰਨਾ ਹੀ ਸਹੀ ਗੱਲ ਹੈਗੀ ਆ। ਉਹ ਪੁਰਖ ਜਿਹੜੇ ਸਜਾਣ ਹੁੰਦੇ ਉਹ ਸਮਝ ਲੈਂਦੇ ਹਨ, ਤਾਂ ਇਹਦਾ ਸਹੀ ਵਰਤੋਂ ਕਰਕੇ ਵੇਖਿਆ ਦੇ ਵਿੱਚ ਹੁੰਦੇ ਹੋਏ ਗੁਰਮੁਖ ਮਾਇਆ ਵਿੱਚ ਉਦਾਸੀ, ਉਹ ਮਾਇਆ ਵਿੱਚ ਰਹਿੰਦੇ ਹੋਏ ਉਦਾਸ ਹੋ ਕੇ ਉੱਚਤਮ ਆਸ ਲੈ ਕੇ ਇਸ ਸਰੀਰ ਦੇ ਨਾਲ ਆਪਣਾ ਜਿਹੜਾ ਕੰਮ ਕਰਨ ਆਏ ਹੁੰਦੇ ਉਹ ਕੰਮ ਕਰ ਲੈਂਦੇ ਹਨ। ਖੇਮਾ ਵਿਹੂਣੇ ਖੱਪ ਗਏ ਖੂਹਣ ਲੱਖ ਅਸੰਖ, ਗਣਤ ਨਾ ਆਵੇ ਕਿਉਂ ਗਣੀ ਖੱਪ ਖੱਪ ਮੂਏ ਬਸੰਖ, ਖਸਮ ਪਛਾਣੇ ਆਪਣਾ ਖੂਲੇ ਬੰਧਨ ਪਾਏ, ਸ਼ਬਦੀ ਮਹਿਲਾ ਖਰਾ ਤੂੰ ਖੇਮਾ ਸੱਚ ਸੁਖ ਪਾਏ। ਖੇਮਾ ਵਿਹੂਣੇ ਖੱਪ ਗਏ ਖੂਹਣ ਲੱਖ ਅਸੰਖ। ਖੇਮਾ ਦਾ ਮਤਲਬ ਹੈਗਾ ਤਿਆਗ, ਜਿਹੜਾ ਹੈਗਾ ਮਨ ਦੀਆਂ ਇਛਾਵਾਂ ਦੇ ਤਿਆਗ ਕਰਨ ਤੋਂ ਬਗੈਰ। ਖੱਪ ਗਏ ਕਹਿੰਦੇ ਬਹੁਤ ਸਾਰੇ ਖੱਪ ਗਏ, ਖੂਹਣੀ ਲੱਖ ਅਸੰਖ। ਹੁਣ ਖੂਹਣੀ ਜਿਹੜੀ ਹੈਗੀ ਆ ਉਹ ਲੱਖਾਂ ਹੀ, ਅਸੰਖ ਉਹਦੀ ਕੋਈ ਗਿਣਤੀ ਨਹੀਂ ਕਿ ਇੰਨੇ ਖੱਪ ਗਏ। ਸੱਚ ਦਾ ਗਿਆਨ ਨਾ ਲੈਣ ਦੇ ਕਰਕੇ ਇੰਨੇ ਜਿਹੜੇ ਹੈਗੇ ਆ ਖੂਹਣੀ, ਜਿਵੇਂ ਛੂਹਣੀ ਕਹਿੰਦੇ ਆ, ਹਿੰਦੀ ਵਿੱਚ ਛੂਹਣੀ ਕਿਹਾ ਗਿਆ, ਇੱਥੇ ਖੂਹਣੀ ਲਿਖਿਆ ਗਿਆ ਹੈ। ਛੂਹਣੀ ਦਾ ਮਤਲਬ ਵੀ ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ, ਅਤੇ ਇੱਥੇ ਵੀ ਉਹਦਾ ਮਤਲਬ ਹੈਗਾ ਕਿ ਲੱਖਾਂ ਹੀ ਖੂਹਣੀਆਂ ਜਿਹੜੀਆਂ ਹੈਗੀਆਂ ਉਹ ਅਸੰਖ ਹੈ, ਉਹ ਗਿਣਤੀ ਤੋਂ ਪਰੇ ਹੈ, ਜਿਹੜੇ ਖੱਪ ਜਾਂਦੇ ਹਨ, ਜਿਹੜਾ ਸੱਚ ਦਾ ਗਿਆਨ ਨਹੀਂ ਲੈਂਦੇ ਹੈਗੇ। ਕਹਿੰਦੇ ਸਾਡੀ ਗਿਣਤੀ ਵਿੱਚ ਨਹੀਂ ਆਉਂਦੇ ਅਤੇ ਨਾ ਅਸੀਂ ਉਹਨਾਂ ਨੂੰ ਗਿਣ ਸਕਦੇ ਹਾਂ, ਅਤੇ ਜਿਹੜੇ ਖੱਪ ਕੇ ਇੱਥੋਂ ਮਰ ਕੇ ਚਲੇ ਗਏ ਆ ਉਹ ਗਿਣਤੀ ਤੋਂ ਪਰੇ ਹੈ, ਬਿਨ ਸੰਖਿਆ ਤੋਂ ਹੈ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਜਿਹੜੇ ਆਪਣੇ ਖਸਮ ਨੂੰ ਪਛਾਣ ਲੈਂਦੇ ਹਨ ਅਤੇ ਉਹ ਬੰਧਨਾਂ ਨੂੰ ਤੋੜ ਲੈਂਦੇ ਹਨ, ਸੱਚ ਨੂੰ ਬੁੱਝ ਲੈਂਦੇ ਹਨ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਜਿਹੜੀ ਵਿਖ ਹੈਗੀ ਆ, ਜਿਹੜਾ ਸਰੀਰ ਦੇ ਲਈ ਸਾਰਾ ਕੁਛ ਕਰਨਾ ਹੈਗਾ ਅਤੇ ਉਹਦੇ ਵਿੱਚ ਉਹ ਸੱਚ ਨਹੀਂ ਮਿਲਣਾ ਹੈਗਾ, ਅਤੇ ਉਹ ਬੰਧਨਾਂ ਨੂੰ ਉਹਨਾਂ ਬੰਧਨਾਂ ਨੂੰ ਉਹ ਕੱਟ ਲੈਂਦੇ ਹੈਗੇ ਆ, ਅਤੇ ਉਹਨਾਂ ਨੂੰ ਬੰਧਨਾਂ ਨੂੰ ਕੱਟ ਕੇ ਆਪਣਾ ਜਿਹੜਾ ਅਸਲੀ ਕੰਮ ਹੈਗਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹਦੇ ਵੱਲ ਕੰਮ ਕਰਦੇ ਹਨ। ਕਿਉਂਕਿ ਜਿਹੜਾ ਸੱਚ ਹੈਗਾ, ਸ਼ਬਦ ਗੁਰੂ ਹੈਗਾ, ਉਹ ਖਰਾ ਹੈਗਾ। ਕਹਿੰਦੇ ਖਰਾ ਖਰਾ ਆਖੇ ਸਭ ਕੋਈ, ਖਰਾ ਰਤਨ ਜੁਗ ਚਾਰੇ ਹੋਏ। ਕਹਿੰਦੇ ਖਰਾ ਤਾਂ ਸਾਰੇ ਕਹਿੰਦੇ ਹਨ, ਪਰ ਜਿਹੜਾ ਖਰਾ ਰਤਨ ਹੁੰਦਾ ਉਹ ਚਾਰਾਂ ਯੁੱਗਾਂ ਵਿੱਚ ਸੱਚ ਹੀ ਹੁੰਦਾ। ਹੁਣ ਜਿਹੜਾ ਸ਼ਬਦ ਗੁਰੂ ਹੈ, ਜਿਹੜਾ ਸੱਚ ਦਾ ਗਿਆਨ ਹੈਗਾ, ਜਿਹੜੇ ਸਤਿਗੁਰਾਂ ਦੇ ਉਹਨਾਂ ਦੇ ਬਚਨ ਹੈਗੇ ਉਹ ਖਰੇ ਹਨ। ਖੇਮਾ ਸੱਚ ਸੁਖ ਪਾਏ, ਅਤੇ ਉਹ ਮਨ ਦੇ ਵਿੱਚ ਤਿਆਗ ਪੈਦਾ ਕਰਦੇ ਹਨ ਅਤੇ ਉਹਦੇ ਨਾਲ ਸੁੱਖ ਹੁੰਦਾ ਹੈ। ਮਨ ਨੂੰ ਜਿਹੜਾ ਹੈਗਾ ਮਾਇਆ ਦੀਆਂ ਇਛਾਵਾਂ ਤੋਂ ਰੋਕਦੇ ਹਨ ਅਤੇ ਉਹਦੇ ਨਾਲ ਜਿਹੜਾ ਸੁੱਖ ਹੁੰਦਾ ਹੈ, ਹਿਰਦੇ ਵਿੱਚ ਸੁੱਖ ਹੁੰਦਾ ਹੈ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸੇ ਸਰੀਰ, ਮਨ ਤਨ ਮੁਖ ਜਾਪੇ ਸਦਾ, ਗੁਣ ਅੰਤਰ ਮਨ ਧੀਰ, ਹਉਮੈ ਖਪੇ ਖਪਾਏ ਸੀ, ਬੀਜੋ ਵਤ ਵਿਕਾਰ, ਜੰਤ ਉਪਾਏ ਵਿੱਚ ਪਾਇਨ, ਕਰਤਾ ਅਲੱਗ ਅਪਾਰ। ਧੁਨ ਮੈਂ ਧਿਆਨ ਮੈਂ ਜਾਣਿਆ, ਗੁਰਮੁਖੀ ਇਕੱਥ ਕਹਾਣੀ। ਜਿਹਦਾ ਧਿਆਨ ਧੁਨ ਵਿੱਚ, ਸ਼ਬਦ ਗੁਰੂ ਵਿੱਚ ਲੱਗ ਜਾਂਦਾ ਹੈ,
ਅਤੇ ਉਹਨੂੰ ਜਿਹੜਾ ਫਿਰ ਖਰਚ ਖਰਾ ਮਿਲ ਜਾਂਦਾ ਹੈ। ਸੱਚ ਦਾ ਗਿਆਨ ਜਿਹੜਾ ਹੈਗਾ ਉਹ ਖਰਾ ਖਰਚ ਹੈਗਾ। ਉਹ ਕੀ ਹੈਗਾ? ਧਿਆਨ ਹੈਗਾ। ਜਿਹਦੇ ਧਿਆਨ ਵਿੱਚ ਸੱਚ ਦਾ ਗਿਆਨ ਹੈਗਾ ਉਹ ਸੱਚਾ ਧਿਆਨ ਹੈਗਾ। ਤੂੰ ਆਪੇ ਵਸੇ ਸਰੀਰ, ਅਤੇ ਫਿਰ ਉਹ ਆਪੇ ਹੀ ਆਪਣੇ ਨਿਜਕਰ ਵਿੱਚ ਵਾਸਾ ਕਰ ਲੈਂਦਾ ਹੈ। ਜਿਹਦਾ ਜਿਹੜਾ ਖਰਚ ਖਰਾ, ਜਿਹਨੂੰ ਸੱਚ ਦਾ ਗਿਆਨ ਮਿਲ ਜਾਂਦਾ ਹੈ, ਇਹ ਧਨ ਹੈਗਾ। ਅਤੇ ਜਿਹੜਾ ਉਹਦਾ ਧਿਆਨ ਫਿਰ ਆਪਣੇ ਆਪੇ ਵਿੱਚ, ਆਪਣੇ ਨਿਜਕਰ ਵਿੱਚ ਉਹਦਾ ਧਿਆਨ ਵਾਸਾ ਕਰ ਲੈਂਦਾ ਹੈ। ਮਨ ਤਨ ਮੁਖ ਜਾਪੇ ਸਦਾ, ਗੁਣ ਅੰਤਰ ਮਨ ਧੀਰ। ਫਿਰ ਉਹਦੇ ਮਨ ਅਤੇ ਤਨ ਅਤੇ ਮੁਖ ਵਿੱਚੋਂ ਸੱਚ ਦੀ ਹੀ ਸੁਗੰਧ ਆਉਂਦੀ ਹੈ। ਜਾਪੇ ਸਦਾ, ਸੱਚ ਦੀ ਹੀ ਸਮਝ ਸਦਾ ਨਿਕਲਦੀ ਹੈ, ਕਿਉਂਕਿ ਗੁਣ ਅੰਤਰੀ ਮਨ ਧੀਰ। ਉਹ 8 ਗੁਣ ਪੈਦਾ ਹੋ ਜਾਂਦੇ ਹਨ ਅਤੇ ਉਹਨਾਂ 8 ਗੁਣਾਂ ਦੇ ਕਰਕੇ ਹੀ ਮਨ ਵਿੱਚ ਧੀਰਜ ਆ ਜਾਂਦਾ ਹੈ। ਮਨ ਜਿਹੜਾ ਹੈਗਾ ਸੰਤੋਖੀ ਹੋ ਜਾਂਦਾ ਹੈ। ਅਤੇ ਜਿਹੜੇ ਦੂਸਰੇ ਹੁੰਦੇ ਹਨ, ਹਉਮੈ ਖਪੇ ਖਪਾਇਸੀ, ਬੀਜੋ ਵਥ ਵਿਕਾਰ, ਜੰਤ ਉਪਾਏ ਵਿੱਚ ਪਾਇਨ, ਕਰਤਾ ਅਲੱਗ ਅਪਾਰ। ਜਿਹੜੇ ਦੂਸਰੇ ਹੁੰਦੇ ਹਨ ਉਹ ਹਉਮੈ ਵਿੱਚ ਖਪਦੇ ਤਾਂ ਦੂਸਰਿਆਂ ਨੂੰ ਵੀ ਖਪਾਉਂਦੇ ਹਨ, ਕਿਉਂਕਿ ਬੀਜੋ ਵਥ ਵਿਕਾਰ, ਕਿਉਂਕਿ ਉਹਨਾਂ ਨੇ ਜਿਹੜਾ ਬੀਜ ਬੀਜਿਆ ਹੈਗਾ ਉਹ ਵਿਕਾਰਾਂ ਦਾ ਹੀ ਬੀਜਿਆ ਹੈਗਾ। ਉਹਨਾਂ ਨੇ ਬਿੱਖ ਬੀਜੀ ਹੈ। ਜਿਹੜੇ ਸੱਚ ਬੀਜਦੇ ਉਹਨਾਂ ਨੇ ਕਿਹਾ ਸੱਚ ਬੀਜੇ ਸੱਚ ਉਗਵੇ, ਉਹਨਾਂ ਦੇ ਅੰਦਰੋਂ ਸੱਚ ਉਗਣਾ ਹੈਗਾ। ਪਰ ਜਿਹਨੇ ਵਿਕਾਰ ਹੀ ਬੀਜੇ ਹਨ ਅਤੇ ਵਿਕਾਰਾਂ ਦੇ ਨਾਲ ਹਉਮੈ ਤਾਂ ਵਧਣੀ ਹੈਗੀ ਆ, ਕਿਉਂਕਿ ਹਉਮੈ ਇਹੀ ਬੰਧਨਾ ਫਿਰ ਜੂਨੀ ਪਾਏ। ਪਾਪ ਪੁੰਨ ਦੋਨੋਂ ਭਾਈ, ਦੋਨੋਂ ਮਿਲ ਕੇ ਸ੍ਰਿਸ਼ਟ ਪਾਈ। ਜਿਹੜੇ ਪਾਪ ਅਤੇ ਪੁੰਨ, ਜਿਹੜਾ ਹੁਕਮ ਦਾ ਵਿਰੋਧ ਕਰਨਾ ਅਤੇ ਹੁਕਮ ਵਿੱਚ ਚੱਲਣਾ, ਇਹ ਦੋਨੇ ਭਾਈ ਹੈ। ਹੁਣ ਇਸ ਕਰਕੇ ਜਿਹੜੇ ਜੰਤ ਉਪਾਏ ਵਿੱਚ ਪਾਏ, ਜੰਤ ਜਦੋਂ ਪੈਦਾ ਕੀਤਾ ਜਾਂਦਾ ਉਹਦੇ ਵਿੱਚ ਹਉਮੈ ਦਾ ਅੰਸ਼ ਹੋਣ ਕਰਕੇ ਉਹਨੂੰ ਜਨਮ ਮਿਲਦਾ ਹੈਗਾ। ਕਰਤਾ ਅਲੱਗ ਅਪਾਰ, ਪਰ ਜਿਹੜਾ ਕਰਤਾ ਹੈਗਾ ਉਹ ਤੋਂ ਅਲੱਗ ਰਹਿੰਦਾ ਹੈਗਾ। ਭਾਵ ਜਿਹੜਾ ਆਪਣਾ ਮੂਲ ਹੈਗਾ ਉਹ ਆਪਣੇ 4 ਗੁਣ ਨਹੀਂ ਗਵਾਉਂਦਾ, ਪਰ ਜਿਹੜਾ ਮਨ ਹੈਗਾ ਹਰ ਵਿਸਰ ਤੇਰੇ ਗੁਣ ਗਲਿਆ, ਉਹ 4 ਗੁਣ ਗਵਾ ਲੈਂਦਾ ਹੈ। ਉਹ 4 ਗੁਣ ਗਵਾਉਣ ਦੇ ਹੀ ਕਰਕੇ ਜਿਹੜਾ ਆਪਣਾ ਮੂਲ ਕਰਤਾ ਹੈਗਾ ਉਹਨੂੰ ਫਿਰ ਹੈਗੇ ਅੱਧਾ ਧਿਆਨ ਜਿਹੜਾ ਸਰੀਰ ਵਿੱਚ ਲਾਉਣਾ ਪੈਂਦਾ ਹੈ ਅਤੇ ਉਹਨੂੰ ਇਹ ਜਨਮ ਲੈਣਾ ਪੈਂਦਾ ਹੈ। ਪਰ ਫਿਰ ਵੀ ਉਹ ਮਾਇਆ ਤੋਂ ਅਲਿਪਤ ਰਹਿੰਦਾ ਹੈ। ਸਿਰਫ ਉਹਦਾ ਧਿਆਨ ਹੀ ਮਾਇਆ ਵਿੱਚ ਗਿਆ ਹੈ, ਪਰ ਉਹ ਆਪ ਮਾਇਆ ਤੋਂ ਅਲਿਪਤ ਹੈਗਾ। ਹੁਣ ਹਉਮੈ ਦੇ ਕਰਕੇ ਆਪਾਂ ਜਿਹੜਾ ਵਿਕਾਰਾਂ ਦਾ ਗਿਆਨ ਲੈਂਦੇ ਹਾਂ ਜਾਂ ਵਿਕਾਰਾਂ ਦੀ ਸੋਝੀ ਜਿਹੜੀ ਹੈਗੀ ਆ ਉਹਦੇ ਕਰਕੇ ਉਹਦੇ ਵਿੱਚ ਫਸੇ ਰਹਿੰਦੇ ਆ, ਅਤੇ ਉਹਦੇ ਕਰਕੇ ਜਿਹੜਾ ਇਹ ਜਨ 'ਤੇ ਮੁੜ ਕੇ ਜਨਮ ਲੈਂਦਾ ਹੈਗਾ। ਪਰ ਜਿਹੜਾ ਕਰਤਾ ਹੈਗਾ ਜਿਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈਗੀ ਉਹ ਫਿਰ ਇਹ ਤੋਂ ਅਲੱਗ ਰਹਿੰਦਾ। ਉਹ ਤਾਂ ਅਲੱਗ ਰਹਿੰਦਾ ਹੈ ਭਾਵੇਂ ਉਹਨੇ ਸਰੀਰ ਵੀ ਲਿਆ ਹੈਗਾ। ਇਸ ਕਰਕੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।